ਨਾ ਸਦਾਸੂਰ ਸਿੰਘ ਹੈ ਜੀ ਮੈਂ ਪਿੰਡ اکبرਪੁਰ ਦਾ ਰਹਿਣ ਵਾਲਾ ਵਾ ਨਵਜੋਤ ਸਿੰਘ ਮੇਰਾ ਪੋਤਰਾ ਹੈ ਜਤਿੰਦਰ ਸਿੰਘ ਮੇਰਾ ਬੇਟਾ ਹੈ ਜਿਹਦਾ ਉਹ ਪੁੱਤਰ ਬੇਟਾ ਹੈ ਜੋ ਉਹ ਕੇ ਪੈਲਟ ਬਣਿਆ ইংল্যান্ড ਦੇ ਵਿੱਚ ਬੜੀ ਖੁਸ਼ੀ ਵਾਲੀ ਗੱਲ ਹੈ 4-3-4 ਸਾਲ ਦਾ ਹੀ ਉਹ ইংল্যান্ড ਚਲਾ ਗਿਆ ਸੀ ਉੱਥੇ ਵੱਸ ਗਏ ਨੇ ਤੇ ਉੱਥੇ ਪੜ੍ਹਾਈ ਕੀਤੀ ਹੈ ਪੜ੍ਹਾਈ ਕਰਕੇ ਚੰਗੇ ਨੰਬਰ ਲੈ ਕੇ ਅਕੈਡਮੀ ਦੇ ਵਿੱਚ ਕੋਰਸ ਕੀਤਾ ਹੈ ਅਕੈਡਮੀ ਦੇ ਵਿੱਚ ਡਿਪਲੋਮਾ ਮਿਲੇ ਆ ਫਿਰ ਉਹਨੇ ਹੁਣ ਪਾਇਲਟ ਦਾ ਕੋਰਸ ਕਰਕੇ ਤੇ ਪਾਇਲਟ ਦੀ ਜਿਹੜੀ ਨੌਕਰੀ ਉਹ ਹਾਸਲ ਕਰ ਲਈ ਹੈ ਬੜੀ ਖੁਸ਼ੀ ਦੀ ਗੱਲ ਹੈ ਤੇ ਬਗੂ ਸਿੱਖੀ ਸਰੂਪ ਦੇ ਵਿੱਚ ਰਹਿ ਕੇ ਉਹਨੇ ਸਾਰਾ ਕੰਮ ਕੀਤਾ ਹੈ ਮੈਨੂੰ ਇਸ ਗੱਲ ਦਾ ਬੜਾ ਮਾਣ ਹੈ ਤੇ ਇਸ ਮਾਣ ਦੇ ਵਿੱਚ ਸਾਧ ਸੰਗਤ ਦੀਆਂ ਜਿਹੜੀਆਂ ਅਸੀ ਸਾਰੇ ਨਾ ਇਸ ਨਗਰ ਦੇ ਵਿੱਚ 28 ਸਾਲ ਗ੍ਰੰਥੀ ਦੀ ਸੇਵਾ ਕੀਤੀ ਤੇ ਸਾਧ ਸੰਗਤ ਦੀਆਂ ਸੀਸਾਂ ਦੇ ਨਾਲ ਹੀ ਇਸਰਾ ਕੰਮ ਹੋਇਆ ਗੱਲ ਹੈ ਕਿ ਅੱਜ ਪਿੰਡੇ 'ਚ ਪਤਾ ਲੱਗਦਾ ਇਹ ਪੂਰੇ ਪਿੰਡ ਪਰਿਵਾਰ ਖੁਸ਼ੀਆਂ ਦਾ ਮਾਹੌਲ ਬਣਿਆ ਹੈ ਇਹ ਸੁਣ ਕੇ ਪਿੰਡ ਚ ਸਾਰੇ ਪਿੰਡ ਇਕੱਠੇ ਪਤਵੰਤੇ ਸੱਜਣ ਇਕੱਠੇ ਹੋਏ ਨੇ ਔਰ ਯਾਨੀ ਜਿਹਨੂੰ ਵਧਾਈਆਂ ਦੇ ਰਹੇ ਨੇ ਬੜੀ ਵੱਡੀ ਮਾਣ ਵਾਲੀ ਗੱਲ ਹੈ ਪੂਰੇ ਪਿੰਡੇ ਚ ਔਰ ਦੇਸ਼ ਮੇਰਾ ਨਾਮ ਜੋਗਿੰਦਰ ਸਿੰਘ ਹੈ ਇਹ ਹੀ ਬੱਚੇ ਨੇ ਨਾਨਾ ਜੀ ਲੱਗਦੇ ਆ ਜੀ ਤੇ ਅਸੀਂ ਅੱਜ ਸਾਰੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਅਸੀਂ ਸਾਰੇ ਸਰਦਾਰ ਸੂਰ ਸਿੰਘ ਸਰਦਾ ਗੱਬੀ ਬੀਬੀ ਬਗਰਮੀਤ ਕੌਰ ਨੂੰ ਲੱਖ ਵਧਾਈਆਂ ਦੇਣ ਆਏ ਆ ਔਰ ਸਾਰਾ ਪਿੰਡ ਵਧਾਈਆਂ ਦੇਣ ਆਇਆ ਕਿ ਉਹਨਾਂ ਦਾ ਪੋਤਰਾ ਅੱਜ ਪੈਲਟ ਬਣਿਆ ਹੈ ਔਰ ਬਾਬਾ ਜੀ ਨੇ ਸਾਨੂੰ ਬਹੁਤ ਮਿਹਨਤ ਕਰਕੇ ਇਹਨਾਂ ਨੂੰ ਬੱਚਿਆਂ ਨੂੰ ਬਾਹਰ ਭੇਜੇ ਤੇ ਉਹਨਾਂ ਨੇ ਸਿੱਖੀ ਚੰਗੀ ਸਿੱਖਿਆ ਦਿੱਤੀ ਬਾਹਰ ਬੇਟੇ ਨੇ ਵੀ ਆਪਣੇ ਬੱਚੇ ਪੜ੍ਹਾਏ ਬਹੁਤ ਸਿੱਖਿਆ ਦਿੱਤੀ ਉਹਨਾਂ ਨੇ ਵਧੀਆ ਪਰਿਵਾਰ ਨੇ ਤੇ ਬਾਅਦ ਵਿੱਚ ਜੋ ਹੋਈ ਅੱਜ ਜੋ ਪੈਲੇਟ ਬਣਿਆ ਸਿੱਖੀ ਸਰੂਪ ਵਿੱਚ ਪੈਲੇਟ ਬਣਿਆ ਬੇਟਾ ਤੇ ਅਸੀਂ ਬਹੁਤ ਅੱਜ ਖੁਸ਼ੀ ਵਾਲਾ ਦਿਨ ਮਨਾ ਰਹੇ ਹਾਂ ਸਾਡਾ ਨਾਮ ਜਹਦਾ ਜਗੀਰ ਸਿੰਘ ਜੀ ਪਿੰਡ ਅਕਪਰਪੁਰ ਦੇ ਰਹਿਣ ਵਾਲੇ ਹਾਂ ਸਾਡਾ ਬੇਟਾ ਵੀ ਅਕਪਰਪੁਰ ਦਾ ਰਹਿਣ ਵਾਲਾ ਸੀ ਨਵਜੋਤ ਸਿੰਘ ਜੋ ਕਿ ਨੇ ਬਹੁਤਿਆਂ ਮੱਲਾ ਮਾਰ ਕੇ ਤਨ ਤਨ ਸੰਤ ਬਾਬਾ ਪ੍ਰੇਮ ਸਿੰਘ ਦੀ ਨਗਰੀ 'ਚ ਬੈਠੇ ਆ ਉਹਦੇ ਸਦਕਾ ਹੀ ਜੋ ਕੁਝ ਹੋਇਆ ਹੈ ਸਭ ਸੰਤ ਬਾਬਾ ਪ੍ਰੇਮ ਸਿੰਘ ਦੀ ਨਗਰੀ 'ਚ ਬੈਠਿਆ ਹੋਇਆ ਹੈ ਉਹਨਾਂ ਨੇ ਸਾਡੇ ਬੜੇ ਉੱਚੇ ਮਾਣ ਦੇ ਨਾਲ ਸਾਡਾ ਸਿਰ ਉੱਚਾ ਕੀਤਾ ਹੈ ਜਿੱਥੇ ਸਾਡਾ ਪਿੰਡ ਦਾ ਨਾਮ ਉੱਚਾ ਕੀਤਾ ਹੈ ਹਲਕਾ ਪਹਛਾਣਾ ਕੀਤਾ ਹੈ ਔਰ ਡਿਸਟ੍ਰਿਕਟ ਕਪੂਠੜ ਦਾ ਕੀਤਾ ਹੈ ਇਸੇ ਤਰ੍ਹਾਂ ਪੰਜਾਬ ਦਾ ਨਾਮ ਉੱਚਾ ਹੋਇਆ ਨਵਜੋਤ ਸਿੰਘ ਆਪਣੇ ਜਨਿਆਂ ਨੇ ਬਰੇਟ ਸੱਜੇ ਢੰਗ ਨਾਲ ਪਾਇਲਟ ਬਣੇ ਹਨ ਉੱਥੇ ਮੈਂ ਬੜੇ ਮਾਣ ਦੇ ਨਾਲ ਔਰ ਖੁਸ਼ੀ ਦੇ ਨਾਲ ਕਹਿੰਦਾ ਹਾਂ ਕਿ ਸੱਚੇ ਪਾਤਸ਼ਾਹ ਇਸ ਦੇ ਬੱਚੇ ਹਰੇਕ ਨੂੰ ਦੇਵੇ Subscribe to our YouTube channel NewsDNN by clicking the bell icon. Don't forget to like, comment, and share.